कुछ दिन पहला मोगा पुलिस मुलाजमान नाल कुछ अणपछाते रात समय मारकुट कर दिया। पुलिस मुलाजमान दी सर्विस राइफल AK-47 खो के भज गए सन, पर अज मोगा पुलिस वालों इस केस नू ट्रेस कर दिया 5 दोषियों नू गिरफ्तार करके उन्हां वालों खोई गई AK-47 तो इलावा 5 जिंदा कारतूस अते एक देसी पिस्तौल बरामद की है। जबकि पुलिस अनुसार इन्हां दे 3 साथी अजे भी गिरफ्त तो बाहर हन। इस मौके जानकारी दिंदिया SSP मोगा सदर हरमनबीर सिंह गिल ने बोलदिया कहा कि इन्हां दोषियों खिलाफ पहला भी अलग अलग थानियां विच गंभीर मुकदमे दर्ज हन, अते जल्द ही इन्हां दे बाकी 3 साथियों नू भी गिरफ्तार कर लिया जाएगा। सर, मोगा पुलिस वालों एक ग्रोह कह सकते हैं फड़िया गया जिन्होंने AK-47 ते पुलिस नाल मारपीट की सी। सर, कित्थों बंदे फड़े गए, कौन बंदे सी ते की रिकवर होया जी? ये असी 5 जने फड़े आ, 3 जिहड़े अजे फड़न वाले बाकी आ इन्हां दे नाल दे। 5 तरीक नूं साडी इक रात नूं पुलिस पार्टी कोई 112 नंबर ते कॉल आई सी। उस कॉल दे उत्ते किसी डोमैसटिक कोई वायलेंस दा केस सीगा, उहनूं अटेंड करन वास्ते गए सी। साडा इक सब इंस्पैक्टर मेजर सिंह सीगा, उहदे नाल इक होमगार्ड दा जवान सी सुखविंदर सिंह। सो बट जदों गए सीगे उह कॉल अटेंड करन तों बाद उत्थे जिहड़ा हैगा सीगा जदों वापस आ रहे सी, क्योंकि हुण रात नूं 10 तों सवेर दे 5 बजे तक करफ्यू लागू हुंदा ड्यू टू कोविड राइज इन कोविड-19। सो उस दे तहत जदों उन्हें वेख्या भी ये बंदे कोई 6-7 जने खड़े आ, उन्होंने आपदी गड्डी रोक के पुलिस ऑफिशियल्स ने इन्हां नूं पुछगिछ कीती भी करफ्यू लगा तुसीं रात बाहर क्यों खड़े जे। तां इन्हां ने नशे दे भी आदी आ, शराब वेचण दे भी आदी आ। एक दे खिलाफ करीब 6 मुकदमे दर्ज आ, शराब दे होर कई क्राइम्स दे ND दे मुकदमे भी दर्ज इन्हां दे खिलाफ। सो इन्हां ने फिर जिहड़ी पुलिस पार्टी आ, जदों उन्हां ने इन्हां नूं पता सीगा भी जे क्योंकि माड़े पिछोकड़ वाले आदमी सी, सो इन्हां ने अगों रसिस्टेंस शो की। जदों उन्हां ने कहा भी चलो थाने तुहानूं वेरीफाई करना, तो इन्हां ने रसिस्टेंस शो की। बट ऑबवियस आ पुलिस ऑफिसर्स ने अपनी ड्यूटी करते हुए इन्हां नूं कोशिश की नाल लैके जाण दी, तां इह उन्हां दे नाल इन्हां ने उन्हां ते हमला करता। और लागे ही कोई जिहड़ियां इट्टां पईआं सीगियां उह जिहड़े दोवें पुलिस अफसर सी उन्हां दे इन्हां ने इट्टां दा हमला किया, और उन्हां दोवां दे जिहड़े हैगे आ चबाड़ियां जिहड़े हैगे आ फ्रैक्चर होए आ। सो इन्हां नूं असी उस वेले उन्हां दी जिहड़ी AK-47 राइफल सीगी सब इंस्पैक्टर मेजर सिंह को उहने मैगजीन तां उहदी उत्थे डिग पई, पर इह राइफल नाल लै के भज गए सी। सो उस वेले रात ही असी सारे एक्शन 'च आ गए। मोगा पुलिस ने असी 4 सवेरे जलालाबाद पिंड की घेराबंदी करके और सर्च ऑपरेशन जिहड़ा हैगा वो लगातार 2 दिन ही सर्च ऑपरेशन चलाया, और इन्हां नूं मजबूर किया सी भी इह जल्द तो जल्द जिहड़े जां तां सरेंडर कर जाण जां इह फड़े जाण। पर इह जिहड़ी हैगी साडी पुलिस पार्टी है, उहने इन्हां नूं अज असीं इन्हां नूं अरैसट किया, और इह 5 जणे 5 दे 5 ही क्रिमिनल बैकग्राउंड वाले आ, और इन्हां दी निशानदेही ते असी जिहड़ी साडा सरकारी AK-47 सी उह वी रिकवर कर ली, और इन्हां दे कोलों एक 300 ड्यूरिंग इंटैरोगेशन इन्हां तों सानूं एक 315 बोर दा देसी पिस्तौल ते नाल 5 जंदा रौंद जिहड़े आ ਉਹ ਸਾਨੂੰ ਮਿਲ ਗਏ ਆ। ਔਰ ਇਹਨਾਂ ਦੇ ਨਾਲ ਦਾ ਇੱਕ ਤੇ ਹੱਪਾ ਹੱਪਾ ਵਾ ਹਰਪ੍ਰੀਤ ਜਲਾਲਾਬਾਦ ਦਾ, ਇੱਕ ਜਗਸੀਰ, ਇੱਕ ਅਜੇ ਆ, ਅਜੇ ਜਿਹੜਾ ਨਾਈ ਦਾ ਕੰਮ ਕੁੰਮ ਕਰਦਾ, ਔਰ ਇਹ ਤਿੰਨੇ ਜਿਹੜੇ ਅਜੇ ਭੱਜੇ ਹੋਏ ਆ, ਔਰ ਫਰਦਰ ਇੰਟੈਰੋਗੇਸ਼ਨਸ ਚੱਲ ਰਹੀਆਂ ਨੇ। ਆ ਜਿਹੜੇ ਬਾਕੀ ਦੇ 3 ਰਹਿੰਦੇ ਅਕਿਊਜ਼ਡ ਇਹ ਵੀ ਅਸੀਂ ਜਲਦੀ ਫੜ ਲਾਂਗੇ। ਕਿੱਥੋਂ ਦੇ ਰਹਿਣ ਵਾਲੇ ਸਰ ਇਹ? ਇਹ ਸਾਰੇ ਜਲਾਲਾਬਾਦ ਪਿੰਡ ਦੇ, ਥਾਣਾ ਧਰਮਕੋਟ ਦੇ। ਇਹਨਾਂ ਦੇ ਵੀ ਕੋਈ ਮੁਕਦਮੇ ਦਰਜ ਆ ਸਰ ਪਹਿਲਾਂ? ਇਹਨਾਂ ਸਾਰਿਆਂ ਦੇ, ਹਾਂ ਸਾਰੇ ਹੀ ਪੁਰਾਣੇ ਜਿਹੜੇ ਹੈਗੇ ਆ ਦੋਸ਼ੀ। ਜਿਹੜਾ ਹਰਪ੍ਰੀਤ ਹੱਪਾ ਇਹ ਤਾਂ ਬੜਾ ਸ਼ਰਾਬ ਦਾ ਸਮਗਲਿੰਗ ਕਰਦਾ, ਔਰ ਇਹਨਾਂ ਦੀ ਜਿਹੜੀ ਸ਼ੋਹਰਤ ਆ ਪਿੰਡ ਦੇ ਵਿੱਚ, ਕੋਈ ਵੀ ਮੁਜਸ ਆਦਮੀ ਜਾਂ ਪੰਚਾਇਤ ਵਾਲਾ ਇਹਨਾਂ ਦੇ ਨਾਲ ਗੱਲ ਨਹੀਂ ਕਰ ਸਕਦਾ। ਇਹਨਾਂ ਦੇ ਪਿੰਡ 'ਚ ਪੂਰੀ ਦਹਿਸ਼ਤ ਪਾਈ ਹੋਈ ਸੀ, ਔਰ ਆਮ ਤੌਰ 'ਤੇ ਹੀ ਇਹ ਜਿਹੜਾ ਹੈਗਾ ਵਾ ਵੇਰਦੇ ਸੀ ਹਰ ਬੰਦੇ ਦੇ ਨਾਲ। ਰਾਤ ਬਰਾਤੇ ਵੀ ਇਹਨਾਂ ਨੇ ਜਿਹੜਾ ਪਿੰਡ ਦੇ ਆਲੇ ਦੁਆਲੇ ਸੜਕਾਂ ਉਹਨਾਂ 'ਤੇ ਖੜ੍ਹ ਜਾਂਦੇ ਸੀ, ਤੇ ਕਿਸੇ ਨੂੰ ਜ਼ਰੂਰਤ ਨਹੀਂ ਸੀ ਵੀ ਇਹਨਾਂ ਦੇ ਲਾਗੋਂ ਦੀ ਲੰਘ ਜੇ। ਫੌਜ ਦੀ ਵਰਦੀ ਦਾ ਪਤਾ ਲੱਗਿਆ ਸਰ ਕਿਉਂ ਪਾਈ ਹੋਈ ਸੀਗੀ, ਕੁਛ ਇਨਵੈਸਟੀਗੇਸ਼ਨ? ਫੌਜ ਦੀ ਵਰਦੀ ਕੋਈ ਇਹਨਾਂ ਨੇ ਕ੍ਰਾਈਮ ਕਰ ਲਈ ਤਾਂ ਨਹੀਂ ਸੀ ਪਾਈ, ਬਟ ਇਹ ਫੌਜ ਦੀਆਂ ਨਾਲ ਦੀਆਂ ਮਿਲਦੀਆਂ ਜੁਲਦੀਆਂ ਜੈਕਟਾਂ ਤੇ ਆ ਜਿਹੜੀਆਂ ਡਾਂਗਰੀਆਂ ਅੱਜ ਕੱਲ੍ਹ ਆਮ ਮਿਲਦੀਆਂ ਨੇ, ਔਰ ਉਸੇ ਤਹਿਤ ਹੀ ਇਹਨਾਂ ਨੇ ਪਾਈਆਂ ਸੀਗੀਆਂ ਇਹ, ਔਰ ਉਹ ਫੌਜ ਦੀ ਵਰਦੀ ਦਾ ਕਰਕੇ ਉਹ ਸਾਡੇ ਜਿਹੜੀ ਪਾਰਟੀ ਸੀ ਉਹ ਖੜ੍ਹ ਗਈ, ਤਾਂ ਕਿ ਵੈਰੀਫਾਈ ਕਰ ਲਈਏ ਵੀ ਹੈ ਕੌਣ ਨੇ। ਸੋ ਜਦੋਂ ਇਹਨਾਂ ਨੂੰ ਖੜ੍ਹਾ ਕੀਤਾ, ਉਹ ਖੜ੍ਹੇ ਹੋਏ, ਔਰ ਇਹ ਕਿਉਂਕਿ ਇਹ ਆਪ ਖੁਦ ਇੱਕ ਕ੍ਰਿਮੀਨਲ ਬੈਕਗਰਾਊਂਡ ਦੇ ਬੰਦੇ ਆ, ਔਰ ਇਹਨਾਂ ਨੂੰ ਐਂ ਲੱਗਾ ਵੀ ਜਿਵੇਂ ਸਾਡਾ ਸਾਨੂੰ ਪੁਲਿਸ ਫੜ ਕੇ ਨਾ ਲੈ ਜੇ,
ਤਾਂ ਇਹਨਾਂ ਨੇ ਜਿਹੜਾ ਹੈਗਾ ਅੱਗੋਂ ਪੁਲਿਸ 'ਤੇ ਹਮਲਾ ਕਰਤਾ। ਸਰ ਕਿੱਦਾਂ ਉਹਨਾਂ ਦੀ ਜਿਹੜੇ ਜ਼ਖਮੀ ਐਂਬੂਲੈਂਸ ਜਿਹੜੇ ਜਵਾਨ ਆ ਉਹਨਾਂ 'ਚ ਜਿਹੜਾ ਮੇਜਰ ਸਿੰਘ ਆ ਉਹਦੀ ਕੱਲ੍ਹ ਜਿਹੜੀ ਹੈਗੀ ਆ ਚਪਾੜੇ ਦੀ ਸਰਜਰੀ ਹੋ ਗਈ ਸੀਗੀ, ਦੂਸਰਾ ਜਿਹੜਾ ਸਾਡਾ ਹੋਮਗਾਰਡ ਦਾ ਜਵਾਨ ਆ ਉਹਦੀ ਅੱਜ ਸਰਜਰੀ ਹੋ ਜੂਗੀ, ਦੇ ਆਰ ਆਊਟ ਆਫ ਡੇਂਜਰ। ਕਿਹੜੇ ਆਈ ਪੀ ਸੀ ਤਹਿਤ ਮੁਕੱਦਮਾ ਦਰਜ ਕੀਤਾ ਇਹਨਾਂ 'ਤੇ ਸਰ, ਅਤੇ ਨਾਲ ਦੀ ਨਾਲ ਕਦੋਂ ਕੋਰਟ ਪੇਸ਼ ਕਰਨਾ? ਅਸੀਂ 307-25-54 ਔਰ ਹੋਰ ਧਰਾਂ ਆਈ ਪੀ ਸੀ ਦੇ ਤਹਿਤ ਥਾਣੇ ਧਰਮਕੋਟ 'ਚ ਮੁਕੱਦਮਾ ਦਰਜ ਕੀਤਾ ਔਰ ਇਹਨਾਂ ਦੀ ਅੱਜ ਅਰੈਸਟ ਪਾ ਕੇ ਕੱਲ੍ਹ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਵੱਧ ਤੋਂ ਵੱਧ। ਅਸੀਂ ਇਸ ਮੌਕੇ ਤੇ ਫੜੇ ਗਏ ਦੋਸ਼ੀਆਂ ਦੇ ਮੁਖੀ ਨੇ ਦੱਸਿਆ ਕਿ ਜਦੋਂ ਅਸੀਂ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਅਸੀਂ ਘਬਰਾ ਗਏ ਕਿ ਪੁਲਿਸ ਵਾਲੇ ਸਾਨੂੰ ਜਾਨੋਂ ਨਾ ਮਾਰ ਦੇਣ, ਇਸੇ ਡਰ ਤੋਂ ਅਸੀਂ ਉਹਨਾਂ ਦੀ AK-47 ਖੋ ਕੇ ਭੱਜ ਗਏ। ਕੀ ਨਾਮ ਆ ਤੁਹਾਡਾ? ਮੇਰਾ ਨਾਮ ਗੁਰਦੀਪ ਜੀ। ਗੁਰਦੀਪ ਸਿੰਘ, ਕੀ ਗੱਲ ਹੋਈ ਸੀਗੀ ਉਸ ਦਿਨ ਪੁਲਿਸ ਵਾਲਿਆਂ ਨਾਲ, ਤੁਸੀਂ ਮਾਰਕੁੱਟ ਕੀਤੀ ਹੈ ਪੁਲਿਸ ਵਾਲਿਆਂ ਨਾਲ? ਜੀ, ਅਸੀਂ 7-8 ਜਣੇ ਸੀਗੇ ਅਤੇ ਅਸੀਂ ਮਤਲਬ ਕਿ ਉੱਥੇ ਖੜ੍ਹੇ ਸੀਗੇ ਸੜਕ ਕੋਲ ਅਤੇ ਮੁਲਾਜ਼ਮਾਂ ਦੀ ਗੱਡੀ ਆ ਗਈ ਜੀ, ਅਤੇ ਉਹ ਖੜ ਕੇ ਪੁੱਛਣ ਲੱਗੇ ਵੀ ਕਿਉਂ ਖੜ੍ਹੇ ਹਾਂ, ਅਸੀਂ ਕਿਹਾ ਘਰ ਚੱਲੇ ਹਾਂ, ਕਹਿੰਦੇ ਵੀ ਠੀਕ ਆ, ਕਹਿੰਦੇ ਚਲੋ ਆ ਵਰਦੀ ਕਾਹਤੋਂ ਪਾਈ ਆ ਤੁਹਾਡੇ, ਸਾਡੇ 'ਚੋਂ ਦੋ ਜਣਿਆਂ ਦੀ ਵਰਦੀ ਪਾਈ ਹੋਈ ਸੀਗੀ। ਕਿਹੜੀ ਵਰਦੀ ਪਾਈ ਸੀ? ਫੌਜੀਆਂ ਵਾਲੀ ਜੀ। ਕਿੱਥੋਂ ਲਈ ਤੁਸੀਂ? ਉਹ ਉਹਨਾਂ ਨੇ ਘਰੋਂ ਹੀ ਸੀਗੀ ਜੀ। ਅਤੇ ਫੌਜ 'ਚ ਸੀਗਾ ਉਹਨਾਂ ਦਾ? ਨਹੀਂ ਜੀ, ਕੋਈ ਫੌਜ 'ਚ ਨਹੀਂ ਸੀ, ਪਤਾ ਨਹੀਂ ਕਿੱਥੋਂ ਲਿਆਉਂਦੇ। ਅਤੇ ਜੀ ਮਤਲਬ ਕਿ ਫਿਰ ਉਹ ਮੁਲਾਜ਼ਮ ਕਹਿੰਦੇ ਚਲੋ ਸਾਡੇ ਨਾਲ, ਫਿਰ ਹੱਥਾਂ ਪਾਈ ਹੋਊਗੀ ਜੀ, ਧੱਕੇ ਜਾਈ ਹੋਊਗੀ, ਮਤਲਬ ਕਿ ਫਿਰ ਹੱਥਾਂ ਪਾਈ ਹੋਊਗੀ ਜੀ। ਫਿਰ ਕਿਉਂ ਹੱਥਾਂ ਪਾਈ, ਕਿਉਂ ਕੀਤੀ? ਨਸ਼ਾ ਕੀਤਾ ਸੀਗਾ ਕੋਈ? ਹਾਂਜੀ, ਅਸੀਂ ਨਸ਼ਾ ਕੀਤਾ ਸੀ। ਕੀ ਨਸ਼ਾ ਕੀਤਾ ਜੀ? ਅਸੀਂ ਦਾਰੂ ਪੀਤੀ। ਕਿਉਂ ਹੱਥਾਂ ਪਾਈ, ਕਿਉਂ ਕੀਤੀ? ਤੁਹਾਨੂੰ ਪਤਾ ਨਹੀਂ ਗਏ ਕਾਨੂੰਨ ਜੁਰਮ ਆ ਪੁਲਿਸ 'ਤੇ ਹੱਥ ਚੱਕਣਾ? ਫਿਰ ਹੋ ਗਿਆ ਜੀ, ਉਸ ਟਾਈਮ ਨਹੀਂ ਪਤਾ ਲੱਗਾ। ਕੀ ਵਜ੍ਹਾ ਕੀ ਸੀ? ਵਜ੍ਹਾ ਬਸ ਉਹ ਸਾਨੂੰ ਲੈ ਕੇ ਚੱਲੇ ਸੀ ਥਾਣੇ। ਕੋਈ ਕਿਹੜਾ ਅਸਲਾ ਚੁਰਾਇਆ ਸੀਗਾ, ਕਿਉਂ ਚੁਰਾਇਆ ਗਿਆ ਉਹ? AK-47 ਜੀ। ਕਿਉਂ ਚੁਰਾਇਆ? ਤਾਂ ਕਿ ਸਾਡੇ ਮਾਰ ਨਾ ਦੇਣ ਜੀ। ਪੰਜਾਬ ਦਰਪਣ ਨਿਊਜ਼ ਲਈ ਜ਼ਿਲ੍ਹਾ ਮੋਗਾ ਤੋਂ ਰਾਮ ਸ਼ਰਮਾ ਅਤੇ ਗੁਰਦੇਵ ਖੁਰਾਣਾ ਦੀ ਵਿਸ਼ੇਸ਼ ਰਿਪੋਰਟ।